ਉਧਰ ਲੈ ਕੇ ਬੇਬੇ ਜੀ ਨੂੰ ਲੈ ਕੇ ਆਏ ਨੇ ਵੀਰ ਬਹਿਮਣ ਤੋਂ, ਉਹਨਾਂ ਦੀ ਉਮਰ 113 ਸਾਲ ਆ। ਜੋਤੀ ਤਾਰੀਆ ਬਹੁਤ ਸਾਰੇ ਜੋਤੀ, ਉਧਰ ਦੇਖੋ ਸਾਰੇ ਦਰਸ਼ਨ ਕਰੋ ਉਹਨਾਂ ਦੇ, ਉਹ ਲੈ ਕੇ ਜਾ ਰਹੇ ਹੈ। ਬੇਬੇ ਜੀ ਦੀ ਉਮਰ 113 ਸਾਲ, ਉਹਨਾਂ ਨੂੰ ਸਨਮਾਨਿਤ ਕਰਕੇ ਆਪਣੇ ਬਠਿੰਡਾ ਹੈਰੀਟੇਜ ਵਾਲੇ ਲੈ ਕੇ ਆਏ ਨੇ। ਹੋਰ ਇੱਕ ਵਾਰੀ ਤਾੜੀਆਂ ਪਾ ਜਾਓ ਸਾਰੇ, ਲਓ ਜੀ ਰੌਣਕ ਆਪਣੀ ਆਪਣੀ। ਮੈਂ ਤਾਂ ਡੇਢ ਚੜੇ ਵੇਖੇ ਨੀ ਬਗਦੀ ਨਦੀ ਦੇ ਵਿੱਚ ਛੰਨਾ ਭਰਿਆ ਸਾਗਦਾ, ਬਗਦੀ ਨਦੀ ਦੇ ਵਿੱਚ ਛੰਨਾ ਭਰਿਆ ਸਾਗਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗਦਾ। ਵੇਚਦੀ ਕੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਰੂ ਨੇ ਪੱਟੀ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਕੇ ਜੱਟਾਂ ਨੇ ਦਾਰੂ ਪੀਣੀਆਂ ਪੀਣੀਆਂ ਬਹਿ ਕੇ ਠੇਕੇ, ਪੀਣੀਆਂ ਬਹਿ ਕੇ ਠੇਕੇ, ਜੱਟਾਂ ਨੇ ਦਾਰੂ ਪੀਣੀਆਂ ਪੀਣੀਆਂ ਬਹਿ ਕੇ। ਜੇ ਜਟੀਏ ਜੱਟ ਕੁੱਟਣਾ ਹੋਵੇ ਕੁੱਟੀਏ ਸੰਦੂਖਾਂ ਯੋਲੇ, ਨੀ ਪਹਿਲਾਂ ਜੜ ਤੋਂ ਮੱਕੀ ਦਲਾਈਏ, ਨੀ ਪਹਿਲਾਂ ਜੜ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ। ਜਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜਟੀਏ ਦੇ ਦਬਕਾ। ਆਪਾਂ ਦੋਵੇਂ ਨੱਚੀਏ ਨਣਾਰ ਤੇ ਭਰਜਾਈ, ਆਪਾਂ ਦੋਵੇਂ ਨੱਚੀਏ ਆਪਾਂ ਦੋਵੇਂ ਨੱਚੀਏ, ਨਣਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ। ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਬੜ ਬੈਠੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀਏ ਖੂੰਜੇ ਲੈ ਕੇ ਜਾਊਂਗਾ। ਮੈਂ ਤਾਂ ਤੈਨੂੰ ਲੈਣ ਜੀ ਆ ਗਿਆ, ਮੈਂ ਤਾਂ ਤੈਨੂੰ ਲੈਣ ਜੀ ਆ ਗਿਆ, ਤੂੰ ਬੜ ਬੈਠੀ ਅੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ। ਆਉਣੀ ਜਾਣੀ ਛੱਡ ਗਿਆ ਵੀਰ ਨਾ ਕੀ ਮਣੀ ਆਈਆਂ ਤੇਰੇ ਵੇ ਜੇਠ ਜਠਾਣੀ, ਮੇਨੇ ਮਾਰਦੇ ਨਣਦ ਲਾਵੇ ਲੀਕਾਂ ਵੇ ਕਰ ਸਹੁਰਿਆਂ ਦੇ, ਤੈਨੂੰ ਵੀਰ ਨਾ ਡੀਕਾਂ, ਤੈਨੂੰ ਵੀਰ ਨਾ ਡੀਕਾਂ ਵੇ ਕਰ ਸਹੁਰਿਆਂ ਦੇ। ਜਾਈਏ ਨੀ ਸਹੁਰੇ ਦੀਏ ਜਾਈਏ, ਤੀਏ ਵੇਖਣ ਆ ਨੀ ਸਹੁਰੇ ਦੀਏ ਜਾਈਏ।
ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਸੱਤਾਂ ਛਿਆਂ ਵਾਰੀ ਤਾਂ ਖਾਧੀ ਪੰਜੀਰੀ, ਸੱਤਵੇਂ ਵਾਰੀ ਬਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ ਮੇਰੀ ਬਰੇਕਾਂ, ਹੁਣ ਲੱਗੀਆਂ, ਹੁਣ ਲੱਗੀਆਂ ਮੇਰੀ ਸੱਸ ਬਰੇਕਾਂ, ਹੁਣ ਲੱਗੀਆਂ, ਹੁਣ ਲੱਗੀਆਂ ਮੇਰੀ ਸੱਸ। ਜੀ ਜੀ ਕਹਿੰਦੀ ਮੈਂ ਤਾਂ ਜੇਠ ਨੂੰ, ਜੀ ਜੀ ਕਹਿੰਦੀ ਮੈਨੂੰ, ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਜੇਠ। ਉਧਰ ਲੈ ਕੇ ਬੇਬੇ ਜੀ ਨੂੰ ਲੈ ਕੇ ਆਏ ਨੇ ਬੀੜ ਬਹਿਮਣ ਤੋਂ, ਉਹਨਾਂ ਦੀ ਉਮਰ 113 ਸਾਲ ਆ। ਜੋਰ ਦੀ ਤਾੜੀਆਂ ਬਹੁਤ ਸਾਰੇ, ਜੋਰ ਦੀ। ਉਧਰ ਦੇਖੋ ਸਾਰੇ ਦਰਸ਼ਨ ਕਰੋ ਉਹਨਾਂ ਦੇ, ਉਹ ਲੈ ਕੇ ਜਾ ਰਹੇ ਹੈ ਬੇਬੇ ਜੀ ਦੀ ਉਮਰ 113 ਸਾਲ। ਉਹਨਾਂ ਨੂੰ ਸਨਮਾਨਿਤ ਕਰਕੇ ਆਪਣੇ ਬਠਿੰਡਾ ਹੈਰੀਟੇਜ ਵਾਲੇ ਲੈ ਕੇ ਆਏ ਨੇ। ਹੋਰ ਇੱਕ ਵਾਰੀ ਤਾੜੀਆਂ ਪਾ ਜਾਓ ਸਾਰੇ, ਲਓ ਜੀ ਰੌਣਕ ਆਪਣੀ ਆਪਣੀ। ਮੈਂ ਤਾਂ ਜੇਠ ਨੂੰ ਜੀ ਜੀ, ਤੁਸੀਂ ਸਾਡੇ ਘਰ ਆਏ ਅਸੀਂ ਫੁੱਲੇ ਨਾ ਸਮਾਏ, ਤੁਸੀਂ ਸਾਡੇ ਘਰ ਆਏ ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤੇ ਸ਼ਰੀਫ ਲਿਆਇਆ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆ। ਬੋਲੀ ਫੇਰ ਪਾਵਾਂਗੇ, ਪਹਿਲਾਂ ਕਹਿੰਦੇ ਜੀ ਖੁੱਲਾ ਕਰ ਦਿਓ ਖਾਣਾ, ਗੱਲਾਂ ਦੋ ਨੇ, ਜ਼ਿਆਦਾ ਪਿਆਰ ਨਾਲ ਹੋ ਜਾਣੀ ਫਿਰ ਡੰਡੇ ਨਾ ਕਰ ਦੇਂਗੇ, ਗੱਲ ਇੱਕੋ ਹੀ ਆ। ਇੱਕ ਨਾ ਰਜਨੀ ਫਿਲਮ ਦੇ ਕਲਾਕਾਰ ਆਏ ਆ। ਅੱਛਾ ਜੀ, ਬੀਬੀ ਰਜਨੀ, ਉਹ ਵੀ ਬੋਲਦੇ ਪ੍ਰਮੋਸ਼ਨ ਕਰਨ ਵਾਸਤੇ, ਬੀਬੀ ਰਜਨੀ ਫਿਲਮ ਆ। ਇੱਕ ਸਾਰੇ ਬੀਬੀਆਂ ਨੂੰ ਬੇਨਤੀ ਆ, ਸਾਰੇ ਸਰੋਤਿਆਂ ਨੂੰ, ਵੀ ਬੀਬੀ ਰਜਨੀ ਫਿਲਮ ਜਿਹੜੀ ਰਿਲੀਜ਼ ਹੋ ਰਹੀ ਆ ਉਹਦੀ ਪ੍ਰਮੋਸ਼ਨ ਲਈ ਉਹਨਾਂ ਦੀ ਸਟਾਰ ਕਾਸਟ ਆਈ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਅਤੇ ਦੂਜਾ ਬੇਬੇ ਦਲੀਪ ਕੌਰ ਜੀ, ਪਿੰਡ ਬੀੜ ਬਹਿਮਣ, ਜਿਨ੍ਹਾਂ ਦੇ 113 ਸਾਲ ਉਮਰ ਆ, ਇੱਕ ਸਦੀ ਤੋਂ ਉੱਪਰ ਉਹਨਾਂ ਨੇ ਦੇਖਿਆ, ਬਹੁਤ ਭਾਗਾਂ ਵਾਲੇ ਨੇ ਉਹ, ਅੱਜ ਇੱਥੇ ਆਏ ਨੇ ਔਰ ਉਹ ਅੱਜ ਸਾਡੇ ਇੱਥੋਂ ਦੇ ਜਿਹੜੇ ਮੁੱਖ ਮਹਿਮਾਨ ਆ ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਬਹੁਤ ਧੰਨਵਾਦ। ਨਾਲੇ ਨਾ ਇੱਕ ਮੈਂ ਗੱਲ ਕਹਿੰਦੀ ਹਾਂ, ਸਾਰੀਆਂ ਧਿਆਨ ਨਾਲ ਸੁਣ ਲਓ, ਵੀ ਜਿਹੜੀ ਨੇ ਇੱਥੇ ਆ ਕੇ ਮੂੰਹ ਬੰਦ ਰੱਖ ਲਿਆ ਨਾ, ਉਹਦੇ ਮੂੰਹ ਚੁੱਲੀ ਲਗੂਲੀ, ਜਾਣ ਲਓ ਕੀ ਹੈ, ਸੌਣ ਦਾ ਵੀ ਨਾ ਇਹ, ਜੇ ਖੋਲਿਆ ਨਾ ਹਵਾ ਨਾ ਲੱਗੀ ਫਿਰ ਉੱਲੀ ਲੱਗ ਜੂ, ਉੱਲੀ ਦਾ ਕੋਈ ਇਲਾਜ ਨਹੀਂ, ਪਤਾ ਸਾਰਿਆਂ ਨੂੰ। ਇਸ ਕਰਕੇ ਬੋਲੀ ਪਾਉਣ ਤੋਂ ਗਿੱਧਾ